ਚੱਕ ਕੇ ਉਹ ਤੇ ਬੰਦਾ ਜਾਂਦਾ ਇੱਥੇ ਹੋਣੀ ਕੋਈ ਤੇ ਚੁੱਕਦਾ ਹੋਵੇ ਆਪ ਤੇ ਕੁਝ ਵੀ ਨਹੀਂ ਜਾਂਦੇ ਚੁੱਕਣ ਆ ਰਹੇ ਹੁਣ ਉਹ ਮੈਨੂੰ ਪਤਾ ਤੂੰ ਜਿਹੜੀ ਬਾਜ ਮੁੰਡੀਆਂ ਲਿਆ ਨਹੀਂ ਇਹ ਅਸੀਂ ਆਪਣੇ ਪਾਸੇ ਦੀਆਂ ਲਾਉਂਦੇ ਚੁੱਕਦਾ ਹਟਾ ਆਪਣੀ ਆਪਣੀ ਭਾਜਦਾ ਹੋਵੇ ਚੱਕਦੇ ਰੱਖਦੇ ਤੇਰਾ ਚਲੋ ਲਾਓ ਹੁਣ ਅੱਛਾ ਚੱਕ ਦਿਓਗੇ ਤੁਸੀਂ ਚੱਕੋ ਤਾਂ ਨੂੰ ਉੱਤੇ ਰੱਖ ਇੱਥੇ ਇੱਕ ਮਿੰਟ ਚੱਲ ਰੱਖ ਚਲੋ ਨਾਲ ਲਾਉਣ ਲਿਆ ਪੈਪ ਨਹੀਂ ਲਾਉਣਾ ਇੱਥੇ ਲੱਗਣਾ ਜੀ ਬਸ ਇੱਥੇ ਲੱਗਣਾ ਇਹਦਾ ਬੁਸ਼ਰਾ ਵਰਮਾ ਬੋਲੇ ਭਾਜੀ ਮੈਂ ਤਾਂ ਆਏ ਜੁੜ ਗਈ ਇਧਰ ਖਾਤੀ ਉੱਤੇ ਜੋੜ ਇਹਨੂੰ ਛੱਡ ਦੇ ਛੋੜ ਦੇ यार इधर ना करो जंगाल ना लगे जंगाल ऐन ना
ਇੱਥੇ ਲਵਾ ਲੋਗੇ ਤੇ ਫਿਰ ਬਾਹਰ ਕੱਢ ਲੈ ਬਾਹਰ ਹੱਥ ਬਰਾਬਰ ਪੂਰਾ ਜ਼ੋਰ ਲਾ ਕੇ ਚੁੱਕੋ ਇੱਕ ਵਾਰੀ ਤਾਂ ਇੰਜ ਆਰਾਮ ਨਾਲ ਝੱਲ ਕੇ ਤੁਹਾਡੇ ਤੇ ਨਹੀਂ ਆਉਂਦਾ ਟੈਨਸ਼ਨ ਨਹੀਂ ਲੈਣੀ ਸਾਰਾ ਮੈਂ ਖਿੱਚਿਆ ਬਿਜਲੀ ਦੇ ਬੋਰਡ ਤੋਂ ਵੀ ਬਚਾਣਾ ਇਧਰੋਂ ਬੱਤੀ ਚਾਲੂ ਵੇ ਕਿਤੇ ਮੁੜ ਕੇ ਸਾਗੜ ਤਾਂ ਆਉਣ ਦੇ ਥੱਲੇ ਨਹੀਂ ਵੀ ਕਰ ਦੇ ਛੱਡ ਦੇ ਤੇ ਰੱਖੋ ਦੂਜਾ ਫੇਸ ਚੈੱਕ ਕਰਾ ਲਓ ਬੱਤੀ ਹੈ ਆ ਬ੍ਰੇਕ ਵੀ ਬੰਦ ਬਸ ਓਕੇ ਆਉਂਦੇ ਆ ਗਿਆ ਨਾਲੀ ਲਿਆ ਤੇਰੀ ਫੜ ਕੇ ਪਰੋਂ ਅਗਾ ਤੁਰਦਾ ਹੀ ਛੱਡ ਦੇ ਬਜਰੀ ਦਿਓ ਲਿਆ ਬਾਲਟੀ ਫੜ ਲਓ ਦੋਵੇਂ ਵੇਲੇ ਕਰਨਾ ਛੇਤੀ ਆਉਟ ਆ ਸਿੱਟੋ ਲੱਗ ਜਾਓ ਦੋ ਜਣੇ ਦੋਵੇਂ ਡਰਮ ਵੇਲੇ ਕਰਕੇ ਤੇ ਬਾਹਰ ਕੱਢ ਲਓ अंदर तू वहाँ ही नहीं आ रहा सुन तो नहीं भाई थले लग रहे भाई ले जान हां बस उधर लाया चॉकलेट ले आके बांधने बाहर एक गन्ना बाकी है फाड़ के रखी है मोटर वाली केड़ी लगी है उस हिसाब नाल तू खिलार ले तेल साहब ने खोलियां ने गन्ना खोल लो पहला बस ठीक है जदों कारीगर तोरेगा उदों आ जाए सामान कढ़िया पिया बाहर मैं मोटर पा के चला के ते मैं भी खोल के ला ਇਹ ਕਿਹੜਾ ਝਟਕਾ ਭਾਜੀ ਜ਼ੋਰ ਬੰਦ ਠੀਕ ਹੈ ਤਾਊ ਜੀ ਬਸ ਠੀਕ ਔਰ ਤਾਇਆ ਜੀ ਜਿਸ ਤਰ੍ਹਾਂ ਤੁਸੀਂ ਜੋੜ ਕਹੋਗੇ ਹਾਂ ਦੇ ਛੱਡ ਦੇ ਨਾਲ ਹੀ ਛੱਡ ਦੇ ਤੂੰ ਉਹ ਜੋੜ ਬਣ ਗਿਆ ਸ਼ੁੱਧ ਬੰਨੀ ਦੀ ਚੱਲ ਨਾਲ ਲਾਓ ਤਾਰ ਹੁਣੇ 10 ਗਿੱਲੀ ਬਸ ਥੱਲੇ ਨਹੀਂ ਸਹੀ ਲੱਗ ਗਿਆ ਚਲੋ ਚੱਲ ਕੇ ਰੱਖੋ ਜੀ ਸਟੀਲ ਸਾਫ਼ ਕਰ ਲਓ ਇਹਨੂੰ ਚਲੋ ਬਾ ਠੀਕ ਹੈ ਲਾ ਠੀਕ ਹੈ ਦਬ ਦੇ ਲੈ ਆਉਂਦੇ ਸੀਲ ਵੈਲ ਫੜ ਕੇ ਲਿਆ ਸਾਡੇ ਵੇਲੇ ਆ ਗਈ ਨੇੜੇ ਹੀ ਆ ਕੱਟ ਕੇ ਲਾਇਆ ਡੋਰੀ ਦੇ ਨਾਲ ਔਰ ਟੇਪ ਪਈ ਤਾਂ ਟੇਪ ਲਾ ਦੇ ਪਰੇ ਕਰ ਲਾ ਹੁਣ ਪਹਿਲਾਂ ਨੂੰ ਖੋਲ ਟੇਪ ਲਾ ਦੇ ਪੁੱਠਾ ਲਾਉਣਾ ਚੂੜੀ ਕਸਾਈ ਰੋਕ ਨਹੀਂ ਲਾਉਣਾ ਸਲਾਈ ਰੋਕ ਲਾਉਣਾ ਪੁੱਠਾ ਤੇ ਵਢੀਂਦੀ ਨਹੀਂ ਸਾਰੇ ਇੰਜੀ ਸੀਕੋ ਚੱਲ ਇਹਨੂੰ ਲਾ ਦੇ ਇੱਕ ਵਾਰ ਪੁੱਠਾ
ਮੋਟਰ ਲੱਗਿਆ ਚਲਾਉਣ ਥੋੜਾ ਫੜ ਸਾਂਭ ਮੁੱਢੀਆਂ ਤੇ ਪਾਣੀ ਮਾਰ ਕੇ ਲੈ ਚੱਲ ਇਹਨਾਂ ਨੂੰ ਬਾਹਰ ਪੈਪ ਰਾਂ ਚੱਲ ਉਹ ਕੱਸਣੀ ਹੈ ਉਹ ਉਹਨੂੰ ਬਾਹਰ ਤੇ ਬਣਾਣੀ ਜੇ ਤਾਂ ਇੱਦੀ ਕਰਕੇ ਲਾ ਨਾ ਇੱਥੇ ਨਹੀਂ ਉਹ ਉਤਲੀ ਸਾਕਟ ਹੀ ਆ ਮੋਟੀ ਨਹੀਂ ਯਾਰ ਆ ਲੱਗੀ ਲੱਗ ਜਾਏਗਾ ਇੱਥੇ ਲਾ ਹਾਂ ਲੱਗ ਜਾਏਗੀ ਤਾਰ ਲਾ ਛੋਟੀ। ਸੁ ਲਾ ਕੁਛ ਨਹੀਂ ਹੁੰਦਾ ਛੋਟੀ ਕੋਈ ਨਹੀਂ ਥੱਲੇ ਕਰ। ਇਹਦੇ ਨਾਲ ਇੰਨੀ ਹੁੰਦੀ ਥੱਲੇ ਛੱਡ ਦੇ ਇਧਰੋਂ ਬੰਦ ਦੇ ਚੱਲ ਜੀ ਚੱਲਦੇ ਹੋ ਵਾਸ਼ਰੂਮ ਦਾ ਬੂਹਾ ਖੋਲਣਾ ਵਾਸ਼ਰੂਮ ਤੱਕ ਕੀ ਲੈਣ ਜਾਣਾ ਈ ਬੰਦ ਕਰ ਲਾ ਦਿਓ ਉੱਤੇ ਤੇਰਾ ਤਾਰ ਭਾਰੀ ਹੈ ਨਾ ਯਾਰ ਉੱਤੇ ਉਹ ਤਾਰ ਚੰਗੀ ਜਾ ਰਹੀ ਹੈ ਤਾਂ ਚਲਵਾਈ ਹੈ ਏਸੀ ਵਾਲੀ ਹੈ ਨਾ ਖੋਲ ਦੇ ਬੂਆ ਏ ਨਾ ਕਰ ਵੀ ਬੰਦ ਹੀ ਨਾ ਹੋਵੇ ਉਹਨਾਂ ਦਾ ਮੁੜ ਕੇ ਉਹ ਜ਼ਬਰਦਸਤੀ ਕਰਨੀ ਸ਼ੁਰੂ ਕਰਤੀ ਝੋਟਿਆਂ ਵਾਲੇ ਜ਼ੋਰ ਲਾਉਂਦਾ